कहो नानक गुर खोले कपाट नानक गुरु
एक
पछाण नहीं रहती। मनुख अपने आप दी भी पछाण नहीं कर सकता, अंधेरा है। गुरु ने ख्याल दिता, कहिंदे ने जीवन दी एक ऐसी अजीब कहानी है, मनुख दे जीवन विच अज्ञानता दा अंधेरा है।
कपाट बंद ने। उस अंधेरे विच मनुख नू कोई पछाण नहीं रही, सोची पै गया, सारे हर एक चीज भरम बन गई, सवालिया फिक्र बन गई, आ की है अंधेरा लुका, मैं की हां। गुरु ने आख्या सवाल पैदा हो रहा है, सुरो रे तू कमन, तू कौन है? मनुख अपने आप से भी सवाल कर रहे हैं, मतलब इन्ना अंधेरा है कि मनुख सोची पिया, सवाल कर रहे हैं, कहंदा तू कौन, कहां से आयो, कित्थों है, ते कदों जाएगा, ते किथे जाएगा, सारे सवाल मनुख अपने आप से कर रहे हैं। इनका मतलब इन्ना अंधेरा है कि मनुख नू अपने आप का पता नहीं कि मैं कौन हाँ, कित्थों आया, किथे जाना है, कदों जाना है। सुनो रे तू कमन, कहां ते आयो, एती न जानो, खेती के मुद्दत चलते खबर न पायो। लगे जानना चाहिदा है, अंधेरे विच मनुख सोची पै गया, कहिंदा जानना चाहिदा है, जातो जाए जानना, समझना चाहिदा है, कहां ते आया है, एक कित्थों आउंदा है, कहे उपजे, कहे जाए समावे, सवाल ये कहा, कौन, किथे, ये सारे सवाल अंधेरे विच ने, जिथे मनुख जानदा है सब कुछ उथे सवाल खड़े ही नहीं हुंदे। ते गुरु ने ख्याल दे दिता है, कहंदे ने मनुख दे अंदर ये सारे एक अंधेरे वांगू सवाल परम मोह के बंदे बंद, परम है ही अंधेरा, अंधेरे विच उठिया होया सवाल, परम मोह के बंदे बंद, सुपन भया पखलाए अंध, सुपना बीत गया, मुख गल्ला मनुख गल्ला नाल सोच रहा, इथे भी लफज पख है, पख तो बाद पखना बोलना, गुरु ने शब्द विच आख्या काहे को मूर्ख मख लाया। सुपने विच बोली जाते बड़ा जा रहे पता ही नहीं, सुपन भया भख लाए अंत, अंधेरे हुण मसला खड़ा होया है कि ये सारा अंधेरा जिन्दे विच मैनू अपने आप का पता नहीं, मेरी माँ की है, मेरा बाप की है, मेरी भैन की है, मेरा भरा की है, मनुख नू चौफेरे दिसदे ने पर पता नहीं कौन ने, उन्दे लई चानण दी समझण दी लोड़ सी। ते गुरु ने एक ख्याल दे दिता, कहन लगे अपना समझ के न्यू लाई बैठा है,
ਤੇ ਇਹਨਾਂ ਦੇ ਦੁਆਲੇ ਹੀ ਆਪਣਾ ਜੀਵਨ ਗੁਜ਼ਾਰ ਰਹੇ ਹਾਂ। ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਸੁਖ ਦਾਰਾ ਪਿਆਨ ਲੁਟਾਵੇ, ਕਿਰਸਾਨੀ ਕਿਰਸਾਨ ਕਰੇ ਲੋਚੈ ਜੀਉ ਲਾਏ, ਹਰ ਜੋਤੇ ਉਦਮ ਕਰੇ ਮੇਰਾ ਪੁੱਤ ਧੀ ਖਾਏ। ਇਹ ਤੇਰੇ ਚੁਗਿਰਦੇ ਦਾ ਸੰਸਾਰ ਕਹਿਣ ਲੱਗੇ, ਕਦੇ ਤੂੰ ਸੋਚਿਆ ਵੀ ਇਹ ਸੰਸਾਰ ਤੇਰਾ ਨਹੀਂ? ਕਾਕੀ ਮਾਈ ਕਾਕੋ ਬਾਪ ਨਾਮ ਧਰੀ ਕੇ ਝੂਠੇ ਸੰਸਾਰ, ਕਾਹੇ ਕੋ ਮੂਰਖ ਪਖਲਾਇਆ। ਜੇ ਤੈਨੂੰ ਗਿਆਨ ਦਾ ਚਾਨਣ ਹੋ ਜਾਏ, ਤੈਨੂੰ ਪਤਾ ਲੱਗ ਜਾਏ ਵੀ ਤੂੰ ਤੇ ਸੰਜੋਗਾਂ ਵਸ ਆਏ ਤੇ ਸੰਜੋਗਾਂ ਵਸ ਚਲਾ ਜਾਣਾ। ਸੰਜੋਗ ਦਾ ਮਤਲਬ ਹੁੰਦਾ ਮੇਲ, ਮੇਲ। ਕਹਿਣ ਲੱਗੇ ਤੇਰੇ ਚੁਗਿਰਦੇ ਜਿੰਨੇ ਸੰਬੰਧੀ ਨੇ ਉਹ ਕੌਣ ਨੇ? ਇਸਤਰੀ ਦਾ ਰਿਸ਼ਤਾ ਸਾਜਨ ਮਿੱਤਰ ਸੁਤ ਬਣਤਾ ਸਾਜਨ ਸੇਵਕ ਦੀ ਚਾਨਣ ਹੋ ਜਾ, ਪਤਾ ਲੱਗ ਜਾਏ ਇਹ ਜਿਨ੍ਹਾਂ ਨੂੰ ਤੂੰ ਆਪਣਾ ਬਣਾਈ ਬੈਠਾ, ਇਹ ਤੇ ਤੈਨੂੰ ਕੁਝ ਸਮੇਂ ਲਈ ਸੰਜੋਗਾਂ ਬਸ ਮਿਲਣ ਲਈ ਦਿੱਤੇ ਗਏ ਨੇ। ਦਿਲ ਵਾਲਾ ਵੀ ਹੋਰ ਹੈ, ਇਸੇ ਲਈ ਗੁਰੂ ਨੇ ਖਿਆਲ ਦਿੱਤਾ। ਕਹਿਣ ਲੱਗੇ ਮਨ ਮੁੱਖ ਜਾਣੇ ਤੇਰੇ ਮਿਲਾਪ ਦੇ ਸੰਜੋਗ ਵਿੱਚ ਇਹ ਸਾਰੇ ਬਣਾ ਦਿੱਤੇ ਗਏ ਨੇ, ਇਹ ਸੰਜੋਗ ਵਸ ਆਏ ਨੇ। ਸੰਜੋਗ ਦਾ ਅਰਥ ਹੁੰਦਾ ਹੈ ਮਿਲਾਪ, ਤੇ ਮਿਲਾਪ ਦੀ ਕਹਾਣੀ ਅਜੀਬ ਹੈ। ਗੁਰਬਾਣੀ ਵਿੱਚੋਂ ਜਦੋਂ ਮੈਂ ਖੋਜਣਾ ਹੈਰਾਨ ਹੁੰਦਾ, ਮਿਲਾਪ ਦੀ ਕਹਾਣੀ ਅਜੀਬ ਹੈ। ਪਹਿਲਾਂ ਤਾਂ ਇਸਤਰੀ ਪੁਰਸ਼ ਦਾ ਮਾਤਾ ਪਿਤਾ ਦੇ ਨਾਮ ਥੱਲੇ ਮਿਲਾਪ, ਜੇ ਉਹ ਮਿਲਾਪ ਨਾ, ਉਹ ਸੰਜੋਗ ਨਾ ਹੁੰਦਾ ਤੇ ਤਦ ਵੀ ਤੂੰ ਤੇਰਾ ਸਰੀਰ ਤੇਰੀ ਕਾਇਆ ਉਪਜ ਨਾ ਸਕਦੀ। ਫਿਰ ਜਦੋਂ ਉਹਨਾਂ ਨੂੰ ਹੁਕਮ ਹੋਇਆ, ਉਹਨਾਂ ਨੂੰ ਹੱਕ ਮਿਲਿਆ, ਉਹਨਾਂ ਕੋਲ ਸਾਧਨ ਮਿਲਿਆ ਕਿ ਉਹ ਮਿਲ ਮਾਤ ਪਿਤਾ ਪਿੰਡ ਕਮਾਇਆ, ਫਿਰ ਉਹਨਾਂ ਆਖਿਆ ਜੀ ਸਾਡੇ ਕੋਲ ਕੋਈ ਮਟੀਰੀਅਲ ਵੀ ਤਾਂ ਹੋਣਾ ਚਾਹੀਦਾ ਹੈ। ਆਪਾਂ ਕਿਸੇ ਮਿਸਤਰੀ ਨੂੰ, ਕਿਸੇ ਰਾਜ ਨੂੰ, ਕਿਸੇ ਠੇਕੇਦਾਰ ਨੂੰ ਕੋਈ ਕੰਮ ਸੌਂਪੀਏ, ਆਹ ਪ੍ਰੋਡਕਸ਼ਨ ਕਰ, ਆਹ ਬਣਾ, ਤੇ ਉਹ ਆਖੇਗਾ ਨਾਲੇ ਵੀ ਤਾਂ ਦੱਸ ਮਟੀਰੀਅਲ ਕਿਹੜਾ ਲਾਉਣਾ। ਪਹਿਲਾਂ ਤਾਂ ਮਿਲ ਮਾਤ ਪਿਤਾ ਪਿੰਡ ਕਮਾਇਆ, ਸੰਜੋਗ, ਉਹ ਵੀ ਸੰਜੋਗ। ਫਿਰ ਕਹਿਣ ਲੱਗੇ ਹੁਣ ਮਟੀਰੀਅਲ ਚਾਹੀਦਾ,
ਤੇ ਰੱਬ ਨੇ ਆਖਿਆ ਲਓ ਪੰਜ ਤੱਤ ਤੁਹਾਨੂੰ ਮਟੀਰੀਅਲ ਦੇਣ धरती आकाश पौन पानी अग्नि की तू बनाए ने जाए दस माता पिता ने बनाए होने धरती आकाश को माता पिता ने बनाए पौन पानी ते आग कोई उन्होंने लिया ने तेन सिरजन वास्ते तू सिरजा इन्होंने चीजा नल गया है ये पांच तत्व ना होंगे तेरी सिरजना फिर भी नहीं हो बेशक माता पिता का संजोग होंदा पर इन पंजा तत्वों के संजोग की भी लोड़ सी ते ए पांच तत्त भी माता पिता ने आप नहीं पैदा किते मेरे मालिक ने जिन्हें उन्होंने ड्यूटी लाई उन्होंने ही आखिया जी मैं सानू मटीरियल दे ही पंजा तत्तां दी पैदा की गुरु ने बाणी भी कर दिता कह लगे पंच तत्त कर काया कीनी तत्त कहां ते कीन रे वो किसने पैदा किते इहदा मतलब यह है कि तत्त भी उसने बना के समर्पण किए लो बई इनके सहारे तुसी जीव पैदा जीव का शरीर पैदा करो तो उस शरीर में फिर अपना जीव जीव रखिया जोत रखी ये शरीर है मेरे हर तुम मैं जोत रखी तू जग में आया उन फिर जोत रखी हुण अजीब गल है शरीर ते जोत विच अंतर की है शरीर अविनाशी नहीं वो बिनसदा तत्तां दा बनया होया जोत अविनाशी है ते जोत चली जांदी है माटी माटी होई एक सतगुरु कहिंदे ने पवन मैं पवन समाया ज्योति मैं ज्योत रल जाया माटी माटी होई एक रोमन आ रहे की कमन टेक उन मसला ये है कि तेरे विच ते उन्ना विच फर्क की है एक का माटी ये थोड़ा भी तू किसे होर मिट्टी दा बने है तेरा बापू किसे होर मिट्टी दा बने सी जदों उन्दे माता पिता ने ਉਹਦੀ ਸਿਰਜਣਾ ਕੀਤੀ ਉਦੋਂ ਵੀ ਮੇਰੇ ਮਾਲਕ ਨੇ ਉਸੇ ਮਿੱਟੀ ਦੇ ਵਿੱਚੋਂ ਸਿਰਜਣਾ ਕੀਤੀ ਏਕਾ ਮਾਟੀ ਸਤਿਗੁਰੂ ਨੇ ਬਾਣੀ ਵਿੱਚ ਆਖਿਆ ਮਾਟੀ ਏਕ ਮਾਟੀ ਏਕ ਅਨੇਕ ਬਾਤ ਕਰ ਸਾਜੀ ਸਾਜਨ ਹਾਰੇ ਮਿੱਟੀ ਇੱਕ ਹੋਏ ਏਕਾ ਮਾਟੀ ਕਹਿਣ ਲੱਗੇ ਮਾਟੀ ਇੱਕ ਹੈ ਤੇ ਸਾਜਨ ਹਾਰੇ ਨੇ ਉਹਦੇ ਵਿੱਚੋਂ ਅਨੇਕ ਬਣਾ ਦਿੱਤੇ ਨੇ ਉਸ ਇੱਕੋ ਮਿੱਟੀ ਵਿੱਚੋਂ ਮਾਂ ਵੀ ਬਣਾ ਦਿੱਤੀ ਉਸੇ ਇੱਕੋ ਮਿੱਟੀ ਵਿੱਚੋਂ ਪਿਤਾ ਦੀ ਸਿਰਜਣਾ ਵੀ ਕਰ ਦਿੱਤੀ ਉਸੇ ਇੱਕੋ ਮਿੱਟੀ ਵਿੱਚੋਂ ਭੈਣ ਦੀ ਸਿਰਜਣਾ ਕਰ ਦਿੱਤੀ ਭਰਾ ਦੀ ਸਿਰਜਣਾ ਪੁੱਤਰ ਦੀ ਸਿਰਜਣਾ ਬੰਟਾ ਦੀ ਇਸਤਰੀ ਸਾਰਾ ਕੁਝ ਜੋ ਕੁਝ ਬਣੇ ਇੱਕੋ ਮਿੱਟੀ ਦਾ ਜਾਂ ਤੇ ਫਰਕ ਹੋਵੇ ਨਾ ਵੀ ਤੂੰ ਕਿਸੇ ਹੋਰ ਮਿੱਟੀ ਦਾ ਤੇ ਪਿਤਾ ਕਿਸੇ ਮਾਤਾ ਕਿਸੇ ਹੋਰ ਮਿੱਟੀ ਦੀ ਸੀ ਭੈਣ ਭਰਾ ਕਿਸੇ ਹੋਰ ਫਿਰ ਅਜੀਬ ਗੱਲ ਹੈ ਫਿਰ ਉਹਨਾਂ ਦਾ ਤਾਂ ਤੇਰਾ ਫਰਕ ਕੀ ਹੋਇਆ ਉਹਨੂੰ ਤੂੰ ਭੈਣ ਆਖ ਰਿਹਾ ਉਹਨੂੰ ਭਰਾ ਆਖ ਰਿਹਾ ਕਹਿਣ ਲੱਗੇ ਇਹ ਗੱਲ ਵੀ ਸਮਝਣ ਵਾਲੀ ਹੈ ਇਹ ਨਾਮ ਤਾਂ ਸਮਾਜ ਨੇ ਦਿੱਤੇ ਨੇ ਇਹ ਜਿੰਨੇ ਨਾਮ ਨੇ ਸਮਾਜ ਨੇ ਦਿੱਤੇ ਨੇ
ਤੇ ਸਮਾਜ ਨੇ ਇਹਨਾਂ ਲਈ ਨਿਯਮ ਬਣਾ ਦਿੱਤਾ। ਜੇ ਇਸ ਕਿਸਮ ਦਾ ਕਰਮ ਕਰੇ ਤਾਂ ਉਹ ਭੈਣ ਹੈ, ਜੇ ਇਸ ਕਿਸਮ ਦਾ ਕਰਮ ਕਰੇ ਤਾਂ ਉਹ ਪੁੱਤਰ ਹੈ, ਜੇ ਇਸ ਕਿਸਮ ਦਾ ਕਰਮ ਕਰੇ ਤਾਂ ਉਹ ਭਰਾ ਹੈ। ਜੈਸੇ ਰਣਮੈ ਸਖਾ ਭਰਾ ਮਦਦਗਾਰ ਹਮੇਸ਼ਾ ਬਾਂਹ ਬੇਲੀ ਕੰਮ ਆਉਣ ਵਾਲਾ ਭਰਾ ਹੈ, ਨਾ ਆਵੇ ਕੰਮ ਔਖੇ ਵੇਲੇ ਸਾਥ ਨਾ ਦੇਵੇ ਕਾਹਦਾ ਭਰਾ ਹੈ, ਲੋਕਾਂ ਦੇ ਕਾਹਦਾ ਭਰਾ ਹੈ। ਇਹਦਾ ਮਤਲਬ ਸਮਾਜ ਨੇ ਮਨੁੱਖ ਦੇ ਕਰਮਾਂ ਤੇ ਆਧਾਰਿਤ ਉਹਦੇ ਰਿਸ਼ਤੇ ਬਣਾਏ ਨੇ, ਰੱਬ ਨੇ ਨਹੀਂ, ਰੱਬ ਨੇ ਕੇਵਲ ਮਨੁੱਖ ਨੂੰ ਜਨਮ ਦਿੱਤਾ ਹੈ। ਪ੍ਰਭੂ ਵੱਲੋਂ ਉਹ ਇੱਕੋ ਜਿਹਾ ਮਨੁੱਖ ਨੂੰ ਜਨਮ ਦਿੱਤਾ ਹੈ, ਜਾਂ ਇਸਤਰੀ ਰੂਪ ਵਿੱਚ ਜਾਂ ਪੁਰਸ਼ ਰੂਪ ਵਿੱਚ। ਨਾਰੀ ਤੇ ਪੁਰਸ਼ ਉਹਦਾ ਖੇਲ ਹੈ, ਉਹਨੇ ਬਣਾਏ, ਬਸ ਇਸ ਤੋਂ ਜ਼ਿਆਦਾ ਉਹਨੇ ਭੈਣ ਭਰਾ ਪੁੱਤਰ ਮਾਤਾ ਇਹ ਸਾਰੇ ਰਿਸ਼ਤੇ ਜਿਹੜੇ ਦੇ ਨਾਮ ਜਿਹੜੇ ਨੇ ਇਹ ਸਮਾਜ ਨੇ ਦਿੱਤੇ ਨੇ, ਅਤੇ ਸਮਾਜ ਨੇ ਦਿੱਤੇ ਨੇ ਕਰਮ 'ਤੇ ਆਧਾਰਿਤ। ਉਹੋ ਹੀ ਮਾਂ ਜੇ ਬਚਪਨ ਵਿੱਚ ਸੰਭਾਲੇ ਨਾ, ਪ੍ਰਤਪਾਲਨਾ ਨਾ ਕਰੇ, ਮੋਹ ਨਾ ਕਰੇ, ਅਤੇ ਕਾਹਦੀ ਮਾਂ ਹੈ। ਉਹ ਹੀ ਪੁੱਤਰ ਜਨਮ ਲੈ ਕੇ ਫਿਰ ਮਾਂ ਦਾ ਪਿਤਾ ਦਾ ਸਤਿਕਾਰ ਨਾ ਕਰੇ, ਤੇ ਲੋਕ ਆਖਦੇ ਹੁੰਦੇ ਨੇ ਕਾਹਦਾ ਪੁੱਤਰ ਹੈ, ਤਾਂ ਲੋਕ ਆਖਦੇ ਨੇ ਨਾ, ਕਿਉਂਕਿ ਲੋਕਾਂ ਨੇ ਸਮਾਜ ਨੇ ਰਿਸ਼ਤੇ ਬਣਾਏ ਨੇ। ਰੱਬ ਨੇ ਤਾਂ ਇੱਕੋ ਮਿੱਟੀ ਨਾਲ ਮਾਂ ਬਾਪ ਪੁੱਤਰ ਧੀਆਂ ਭੈਣ ਭਰਾ ਸਭ ਕਰ ਦਿੱਤੇ ਨੇ, ਉਹ ਭਰਿਆ। ਤੂੰ ਇਹ ਫਰਕ ਕਿਵੇਂ ਬਣਾਈ ਬੈਠਾ ਹੈ? ਸਤਿਗੁਰੂ ਕਹਿੰਦੇ ਨੇ ਇੱਕ ਗੱਲ ਸਮਝ, ਉਸ ਵਿੱਚ ਭੈਣ ਸਾਰ ਵਾਲੇ ਵੀ, ਉਸ ਵਿੱਚ ਭਰਾ ਸਾਰ ਵਾਲੇ ਵੀ। ਉਹੋ ਹੀ ਪਵਨ ਪਿਤਾ ਦੇ ਸਾਹ ਦਾ ਜੀਵਨ ਦਾ ਸਾਧਨ ਹੈ, ਉਹੋ ਹੀ ਪਵਨ ਪੁੱਤਰ ਦੇ ਸਾਹ ਦਾ ਸਾਧਨ ਹੈ। ਵੱਖ ਮੇਰੇ ਰੱਬ ਨੇ ਵੱਖ ਵੱਖ ਕੁਝ ਨਹੀਂ ਬਣਾਇਆ, ਉਹ ਤਾਂ ਤੈਨੂੰ ਸੰਯੋਗ ਵੱਸ ਇਕੱਠਾ ਕਰਕੇ ਕਰ ਦਿੱਤਾ ਹੈ, ਤੇ ਜਦੋਂ ਵਿਯੋਗ ਦਾ ਸਮਾਂ ਆਉਣਾ ਉਹ ਵੱਖ ਵੱਖ ਹੋ ਜਾਣੇ। ਇਸ ਲਈ ਉਹ ਰੋਵਣ ਵਾਲੇ, ਤੈਨੂੰ ਸੰਯੋਗ ਤੇ ਵਿਯੋਗ ਦੀ ਜਿਹੜੀ ਕਹਾਣੀ ਹੈ ਉਹ ਸਮਝਣ ਦੀ ਲੋੜ ਹੈ, ਪਛਾਣਨ ਦੀ ਲੋੜ ਹੈ ਕਿ ਸੰਯੋਗ ਤੇ ਵਿਯੋਗ ਦੋਏ ਕਾਰ ਚਲਾਵੇ, ਸੰਯੋਗ ਵਿਯੋਗ ਦੋਏ ਕਾਰ ਚਲਾਵੇ। ਇਹ ਸਾਰੀ ਕਹਾਣੀ ਸਾਰੀ ਕਾਰ ਸੰਯੋਗ ਤੇ ਵਿਯੋਗ ਚਲਾ ਰਹੇ ਨੇ, ਪਰ ਤੂੰ ਭਰਮ ਵਿੱਚ ਹੈ, ਤੂੰ ਇਸ ਸੰਯੋਗ ਵਿਯੋਗ ਨੂੰ, ਇਸ ਸੰਯੋਗਾਂ ਦੇ ਸੰਸਾਰ ਦੇ ਇਕੱਠ ਨੂੰ, ਕਿਸੇ ਨੂੰ ਭੈਣ ਰੂਪ ਵਿੱਚ, ਕਿਸੇ ਨੂੰ ਮਾਂ ਰੂਪ ਵਿੱਚ, ਕਿਸੇ ਨੂੰ ਪੁੱਤਰ ਰੂਪ ਵਿੱਚ, ਆਪਣੇ ਸਮਾਜਿਕ ਨਾਮ ਦੇ ਕੇ ਉਹਨਾਂ ਦੇ ਨਾਲ ਆਪਣਾ ਮੋਹ ਅਤੇ ਸੰਬੰਧ ਬੰਧਨ ਬਣਾ ਬੈਠਾ ਹੈ। ਅਤੇ ਗੁਰੂ ਕਹਿੰਦੇ ਨੇ ਇਹ ਭਰਮ ਦੇ ਬੰਧਨ ਉਦੋਂ ਹੀ ਟੁੱਟਣਗੇ ਜਿਸ ਵੇਲੇ ਗੁਰੂ ਕਪਾਟ ਖੋਲੇਗਾ, ਦਰਵਾਜ਼ਾ ਖੋਲੇਗਾ, ਗਿਆਨ ਦਾ ਚਾਨਣ ਅੰਦਰ ਆਵੇਗਾ, ਤੈਨੂੰ ਪਤਾ ਲੱਗ ਜਾਏਗਾ ਕਿ ਇਹ ਤਾਂ ਸਾਰੇ ਮੇਰੇ ਭਰਮ ਹੀ ਨੇ, ਅਸਲ ਵਿੱਚ ਤਾਂ ਇਹ ਸੰਯੋਗਾਂ ਵੱਸ ਇਕੱਠੇ ਹੋਏ ਅਤੇ ਵਿਯੋਗਾਂ ਵੱਸ ਚਲੇ ਗਏ। ਸੰਯੋਗੀ ਵਿਯੋਗੀ ਮਿਲੇ ਇੱਕ ਸੇ, ਸੰਯੋਗੀ ਮਿਲੇ ਇੱਕ ਸੇ, ਵਿਯੋਗੀ ਉੱਠ ਜਾਏ। ਗੁਰੂ ਕਹਿੰਦੇ ਨੇ ਇਹ ਭਰਮ ਜਿਹੜਾ ਹੈ ਇਹ ਨਿਬੜਦਾ ਹੈ ਉਦੋਂ ਜਦੋਂ ਗੁਰੂ ਰਹਿਮਤ ਕਰਕੇ ਕਪਾਟ ਖੋਲਦਾ ਹੈ। ਸਤਿਗੁਰੂ ਕਹਿੰਦੇ ਨੇ ਮੁਕਤੀ ਹੈ।
ਕਾਨੂੰਨ ਨੇ ਤੇਰੇ ਭਰਮਾਂ ਵਿੱਚ ਜਿਹੜੀ ਤੇਰੇ ਬੰਧਨ ਪਾਏ ਹੋਏ ਨੇ ਜਿਹੜੇ ਤੂੰ ਬੰਧਨ ਆਪਣੇ ਆਪ ਪੈਦਾ ਕਰ ਲੈਣੇ ਮੇਰੇ ਮਾਲਕ ਨੇ ਤਾਂ ਤੈਨੂੰ ਸੰਜੋਗ ਬਸ ਨੇੜੇ ਬਿਠਾਇਆ ਤੇ ਵਜੋਗ ਵੱਟ ਲੈ ਕੇ ਕਿਸੇ ਚੀਜ਼ ਦੀ ਪਛਾਣ ਸਵਾਲ ਹੀ ਸਵਾਲ ਖੜੇ ਹੋਏ ਨੇ ਤੇ ਹੈ ਵੀ ਆਮ ਜੀਵਨ ਵਿੱਚ ਅਸੀਂ ਦੇਖੀਏ ਸਮਾਜ ਸਵਾਲਾਂ ਦਾ ਭਰਿਆ ਪਿਆ ਜੀ ਮਰਨ ਤੋਂ ਬਾਅਦ ਕਿੱਥੇ ਜਾਈਦਾ ਜੀ ਕਿੱਥੋਂ ਆਏ ਹਾਂ ਜੀ ਕੌਣ ਸਜ਼ਾ ਦਿੰਦਾ ਜੀ ਧਰਮ ਰਾਜ ਕਿੱਥੇ ਇਹ ਸਾਰੇ ਇੱਕ ਸਵਾਲ ਹੀ ਸਵਾਲ ਖੜੇ ਹੋਏ ਨੇ ਕਿਉਂ ਕਿਉਂਕਿ ਉਹ ਗੱਲ ਜਿਹੜੀ ਸਤਿਗੁਰੂ ਨੇ ਆਪਣੀ ਰਚਨਾ ਤੋਂ ਆਖੀ ਕਹੋ ਨਾਨਕ ਗੁਰ ਖੋਲੇ ਕਪਾਟ ਗੁਰੂ ਗਿਆਨ ਦਾ ਚਾਨਣ ਦਿੰਦਾ ਅਗਿਆਨਤਾ ਦਾ ਅੰਧੇਰਾ ਦਿੰਦਾ ਅੰਦਰ ਅਗਿਆਨਤਾ ਦਾ ਅੰਧੇਰਾ ਖਤਮ ਕਰਦਾ ਅੰਦਰ ਜਿਹੜੇ ਕਪਾਟ ਬੰਦ ਨੇ ਕਿਵਾੜ ਬੰਦ ਨੇ ਉਹਨਾਂ ਨੂੰ ਖੋਲਦਾ ਹੈ ਪਰਮ ਦੇ ਕਿਵਾੜ ਬੰਦ ਨੇ ਸਤਿਗੁਰੂ ਬਖਸ਼ਿਸ਼ ਕਰੇ ਜੀਵਨ ਜਿਉਣਾ ਆ ਜਾਏ ਤੇ ਨਿਰਾ ਜੀਵਨ ਜਿਉਣਾ ਨਹੀਂ ਪਹਿਲਾਂ ਜੀਵਨ ਪਛਾਣਨਾ ਆ ਜਾਏ ਜੇ ਅਸੀਂ ਪਛਾਣ ਕੇ ਜੀਆਂਗੇ ਫਿਰ ਜੀਵਨ ਸਾਨੂੰ ਰੌਚਕ ਨਜ਼ਰ ਆਵੇਗਾ ਜੇ ਪਛਾਣ ਕੇ ਜੀਆਂਗੇ ਫਿਰ ਜੀਵਨ ਅਸੀਂ ਇੰਜੋਏ ਕਰਾਂਗੇ ਤੇ ਬਿਨਾਂ ਪਛਾਣ ਦੇ ਉਹ ਜੀਵਨ ਕੇਵਲ ਤੇ ਕੇਵਲ ਸਵਾਲੀਆ ਫਿਕਰਾ ਉਹ ਜੀਵਨ ਕੇਵਲ ਤੇ ਕੇਵਲ ਭਰਮਾਂ ਦੇ ਅੰਧੇਰੇ ਤੇ ਠੋਕਰਾਂ ਅਤੇ ਕੁਝ ਸਵਾਲ ਹੀ ਰਹਿ ਜਾਣਗੇ ਗੁਰੂ ਬਖਸ਼ਿਸ਼ ਕਰੇ ਸਾਨੂੰ ਗਿਆਨ ਦਾ ਚਾਨਣ ਬਖਸ਼ੇ ਜੋ ਕੇਵਲ ਅਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸ਼ਬਦ ਵਿੱਚੋਂ ਨਸੀਬ ਹੁੰਦਾ ਹੈ ਜੇ ਅਸੀਂ ਸਤਿਗੁਰੂ ਦੇ ਸ਼ਬਦ ਦਾ ਪੱਲਾ ਫੜ ਲਈਏ ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।